हाँ जी, सत श्री अकाल दोस्तों, ਤੁਹਾਡਾ ਸਵਾਗਤ ਹੈ ਜੀ ਸਾਡੇ YouTube ਚੈਨਲ ਹਰੀਕਾ ਜੌਬ ਅਲਰਟ ਤੇ। ਦੋਸਤੋ, ਜੇਕਰ ਤੁਸੀਂ ਚੈਨਲ ਨੂੰ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਲਓ ਹਰ ਨਵੀਂ ਅਪਡੇਟ ਦੇ ਲਈ। ਦੋਸਤੋ, ਅੱਜ ਦੀ ਅਪਡੇਟ ਜਿਹੜੀ ਤੁਹਾਡੇ ਲਈ ਲੈ ਕੇ ਆਏ ਅਧੀਨ ਸੇਵਾਵਾਂ ਚੋਣ ਬੋਰਡ ਵੱਲੋਂ ਲੈ ਕੇ ਆਏ ਆ। ਅਧੀਨ ਸੇਵਾਵਾਂ ਚੋਣ ਬੋਰਡ ਜਾਣੀ ਕਿ PSSB ਵੱਲੋਂ ਇੱਕ ਜਨਤਕ ਨੋਟਿਸ ਜਾਰੀ ਕੀਤਾ ਗਿਆ। ਇਹਨਾਂ ਵੱਲੋਂ ਦੱਸਿਆ ਗਿਆ ਕਿ ਇਸ਼ਤਿਹਾਰ 2/2022 ਜਿਹਦੇ ਵਿੱਚ ਲੀਗਲ ਕਲਰਕ, 3/22 ਕਲਰਕ ਕਮ ਡਾਟਾ ਐਂਟਰੀ ਆਪਰੇਟਰ, 15/22 ਜਿਹਦੇ ਵਿੱਚ ਕਲਰਕ, IT ਕਲਰਕ, ਅਕਾਊਂਟਸ ਕਲਰਕ। ਤਾਂ ਇਹਨਾਂ ਪੋਸਟਾਂ ਦਾ ਟਾਈਪ ਟੈਸਟ ਜਿਹੜਾ 29/8/23 ਤੋਂ 4/9/23 ਤੱਕ ਕਰਵਾਇਆ ਗਿਆ ਸੀਗਾ। ਪੰਜਾਬ ਰਾਜ ਵਿੱਚ ਹੜ੍ਹਾਂ ਦੀ ਸਥਿਤੀ ਅਤੇ ਉਮੀਦਵਾਰਾਂ ਵੱਲੋਂ ਪ੍ਰਾਪਤ ਪ੍ਰਤੀ ਬੇਨਤੀਆਂ ਦੇ ਮੱਦੇਨਜ਼ਰ ਇਸ ਟਾਈਪ ਟੈਸਟ ਦੌਰਾਨ ਗੈਰ ਹਾਜ਼ਰ ਰਹਿਣ ਵਾਲੇ ਉਮੀਦਵਾਰਾਂ ਨੂੰ ਟਾਈਪਿੰਗ ਟੈਸਟ ਲਈ ਮਿਤੀ 8 ਸਤੰਬਰ 2023 ਨੂੰ ਇੱਕ ਆਖਰੀ ਮੌਕਾ ਦਿੱਤਾ ਜਾਂਦਾ ਹੈ। ਤਾਂ ਜਿਹੜੇ ਵੀ ਕੈਂਡੀਡੇਟਸ ਦਾ ਕੋਈ ਇਸ਼ੂ ਸੀਗਾ, ਐਬਸੈਂਟ ਹੋ ਗਏ ਸੀ ਜਾਂ ਅੰਦਰ ਲੇਟ ਹੋ ਗਏ ਸੀ, ਐਂਟਰੀ ਨਹੀਂ ਹੋਈ ਸੀ ਲੇਟ ਹੋਣ ਕਾਰਨ, ਤਾਂ ਉਹ ਕੈਂਡੀਡੇਟ ਟਾਈਪਿੰਗ ਟੈਸਟ ਆਪਣਾ ਦੇ ਸਕਦੇ ਆ। 8 ਸਤੰਬਰ 2023 ਨੂੰ ਇੱਕ ਆਖਰੀ ਮੌਕਾ ਦਿੱਤਾ ਜਾਂਦਾ ਹੈ। ਤਾਂ ਇਹ ਟਾਈਪਿੰਗ ਟੈਸਟ ਦੇਣ ਦੇ ਲਈ ਤੁਹਾਨੂੰ ਇੱਕ ਕੰਸੈਂਟ ਦੇਣਾ ਪਵੇਗਾ। ਕੰਸੈਂਟ ਦੇਣ ਦੇ ਲਈ ਇਹ ਲਿੰਕ ਹੈ ਜੀ, ਇਸ ਲਿੰਕ ਤੇ ਜਾਣਾ ਹੈ। PSSB ਦੀ ਸਾਈਟ ਤੇ ਲਿੰਕ ਮਿਲ ਜਾਏਗਾ, ਡਿਸਕ੍ਰਿਪਸ਼ਨ 'ਚ ਵੀ ਦੇ ਦਾਂਗੇ ਤੁਹਾਨੂੰ। ਤਾਂ ਟਾਈਪਿੰਗ ਟੈਸਟ ਰਿਕੁਐਸਟ ਫਾਰਮ ਹੈ ਇਹ ਐਬਸੈਂਟੀ ਕੈਂਡੀਡੇਟਸ ਦੇ ਲਈ। ਤਾਂ ਇਹ ਫਾਰਮ ਦੇ ਵਿੱਚ ਤੁਸੀਂ ਆਪਣਾ ਐਪਲੀਕੇਸ਼ਨ ਨੰਬਰ ਪਾਉਣਾ, ਡੇਟ ਆਫ ਬਰਥ ਪਾਉਣੀ ਹੈ, ਕੈਪਚਾ ਕੋਡ ਪਾਉਣਾ, ਕਲਿੱਕ ਟੂ ਅਵੇਲ ਦਾ ਚਾਂਸ ਤੇ ਕਲਿੱਕ ਕਰ ਦੇਣਾ। ਦੈਨ ਕਲਿੱਕ ਕਰੋਗੇ, ਕੁਝ ਡਿਟੇਲਸ ਵਗੈਰਾ ਮੰਗਣਗੇ। ਉਹ ਮੰਗਣ ਤੋਂ ਬਾਅਦ ਤੁਹਾਡਾ ਜਿਹੜਾ ਰਿਕੁਐਸਟ ਇਹਨਾਂ ਕੋਲ ਪਹੁੰਚ ਜਾਏਗੀ, ਕਿਉਂਕਿ ਜਿੰਨਾ ਕੈਂਡੀਡੇਟਸ ਦੀ ਰਿਕੁਐਸਟ ਪਹੁੰਚੇਗੀ ਸਿਰਫ ਉਹਨਾਂ ਦਾ ਹੀ ਟਾਈਪਿੰਗ ਟੈਸਟ ਲਿਆ ਜਾਣਾ। ਇਸ ਚੀਜ਼ ਦਾ ਧਿਆਨ ਰੱਖਿਓ। ਤੇ ਇਹ ਸਿਰਫ ਰਿਕੁਐਸਟ ਉਹੀ ਪਾ ਸਕਦੇ ਆ ਜਿਹੜੇ ਐਬਸੈਂਟ ਕੈਂਡੀਡੇਟ ਆ, ਠੀਕ ਹੈ ਜੀ। ਤਾਂ ਰਿਕੁਐਸਟ ਆ ਜਿਹੜੀ ਤੁਸੀਂ ਆਪਣੀ 6 ਸਤੰਬਰ 2023 ਤੱਕ ਪਾ ਸਕਦੇ ਹੋ। ਇਹਦੇ ਵਿੱਚ ਹੁਣ ਇੱਕ ਚੀਜ਼ ਹੋਰ ਹੈ, ਹੁਣ ਜਿਹੜੇ ਨਾਟ ਕੁਆਲੀਫਾਈਡ ਕੈਂਡੀਡੇਟ ਆ, ਕਿਤੇ ਉਹ ਨਾ ਰਿਕੁਐਸਟ ਪਾਉਣ ਲੱਗ ਜਿਓ, ਠੀਕ ਹੈ, ਕਿਉਂਕਿ ਇੱਥੇ ਸਪੈਸ਼ਲੀ ਨਾ ਲਿਖਿਆ ਵੀ ਐਬਸੈਂਟੀ ਕੈਂਡੀਡੇਟਸ ਦੇ ਲਈ ਆ। ਤਾਂ ਤੁਹਾਡਾ ਜਿਹੜਾ ਨਾਟ ਕੁਆਲੀਫਾਈਡ ਆ, ਤੁਸੀਂ ਮੰਨ ਲਓ ਇੱਕ ਵਾਰ ਕੁਆਲੀਫਾਈ ਨਹੀਂ ਹੋਏ ਤਾਂ ਤੁਸੀਂ ਦੁਬਾਰਾ ਨਹੀਂ ਦੇ ਸਕੋਗੇ। ਇਸ ਚੀਜ਼ ਦਾ ਵੀ ਧਿਆਨ ਰੱਖਿਓ। ਇਹ ਸਿਰਫ ਐਬਸੈਂਟ ਕੈਂਡੀਡੇਟਸ ਹੀ ਦੇ ਸਕਦੇ ਆ ਰਿਕੁਐਸਟ। 6 ਸਤੰਬਰ 2023 ਤੱਕ ਇਸੇ ਲਿੰਕ ਤੇ ਜਾ ਕੇ ਤੁਸੀਂ ਆਪਣੀ ਰਿਕੁਐਸਟ ਸਬਮਿਟ ਕਰ ਸਕਦੇ ਹੋ ਟਾਈਪਿੰਗ ਟੈਸਟ ਲਈ। ਇਹਨਾਂ ਨੇ ਸਪੈਸ਼ਲ ਲਿਖਿਆ ਵੀ ਹੈ, ਜਿਨ੍ਹਾਂ ਗੈਰ ਹਾਜ਼ਰ ਉਮੀਦਵਾਰਾਂ ਵੱਲੋਂ ਟਾਈਪ ਟੈਸਟ ਦੇਣ ਸੰਬੰਧੀ ਸਹਿਮਤੀ ਪ੍ਰਗਟ ਕੀਤੀ ਜਾਵੇਗੀ। ਕੇਵਲ ਉਹਨਾਂ ਉਮੀਦਵਾਰਾਂ ਨੂੰ ਹੀ ਟਾਈਪ ਟੈਸਟ ਲਈ ਆਖਰੀ ਮੌਕਾ ਦਿੱਤਾ ਜਾਵੇਗਾ। ਤਾਂ ਇਹ ਇੰਸਟਰਕਸ਼ਨ ਹੈ ਜੀ। ਟਾਈਪਿੰਗ ਟੈਸਟ ਦਾ ਸਥਾਨ, ਐਡਮਿਟ ਕਾਰਡ ਆਦਿ ਸੰਬੰਧੀ ਸੂਚਨਾ ਬੋਰਡ ਦੀ ਵੈਬਸਾਈਟ ਤੇ ਅਪਲੋਡ ਕੀਤੀ ਜਾਵੇਗੀ। ਇਸ ਲਈ ਸਮੂਹ ਉਮੀਦਵਾਰਾਂ ਨੂੰ ਹਦਾਇਤ ਕੀਤੀ ਜਾਂਦੀ ਹੈ ਕਿ ਇਸ ਸੰਬੰਧੀ ਤਾਜ਼ਾ ਜਾਣਕਾਰੀ ਸਮੇਂ-ਸਮੇਂ ਤੇ ਬੋਰਡ ਦੀ ਵੈਬਸਾਈਟ ਚੈੱਕ ਕਰਦੇ ਰਹਿਣ। ਤਾਂ ਅੱਜ ਦਾ ਇਹ ਨੋਟਿਸ ਇਹ ਪਾਇਆ ਗਿਆ ਜੀ। ਤਾਂ ਇਹ ਲਿੰਕ ਵੀ ਤੁਹਾਨੂੰ ਟਾਈਪਿੰਗ ਟੈਸਟ ਰਿਕੁਐਸਟ ਫਾਰਮ ਦਾ ਜਿਹੜਾ ਡਿਸਕ੍ਰਿਪਸ਼ਨ 'ਚ ਮਿਲ ਜਾਏਗਾ। ਤੇ ਆਪਣੇ ਦੋਸਤਾਂ ਤੱਕ, ਸਾਥੀਆਂ ਤੱਕ ਇਹ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ ਤਾਂ ਕਿ ਜਿਹੜਾ ਕੋਈ ਕੈਂਡੀਡੇਟ ਐਬਸੈਂਟ ਹੋ ਗਿਆ ਸੀ, ਜਿਹਦਾ ਟਾਈਪਿੰਗ ਟੈਸਟ ਰਹਿ ਗਿਆ ਸੀ, ਉਹ ਦੁਬਾਰਾ ਦੇ ਸਕੇ। ਬਾਕੀ ਅਪਡੇਟਸ ਨਾਲ ਬਣੇ ਰਹੋ, ਜੁੜੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ।